ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਦਾ ਪੰਜਾਬ ਲਾਈਵ। ਜਦੋਂ ਉਹ ਜੱਪਾ ਜਾਪਦੀ ਅਵਸਥਾ ਆ ਜਾਂਦੀ ਹੈ, ਜਿਸ ਤਰ੍ਹਾਂ ਇੱਕ ਮਸ਼ਕ ਹੋਵੇ ਪਾਣੀ ਦੀ ਭਰੀ, ਉਹਦੇ 'ਚ ਸੂਈ ਦੇ ਨਾਲ ਬਹੁਤ ਬਰੀਕ ਛੇਕ ਕਰ ਦਿਓ, ਪਾਣੀ ਭਰ ਲਓ, ਪਾਣੀ ਆਪਣੇ ਆਪ ਨਹੀਂ ਨਿਕਲਦਾ ਬਰੀਕ ਛੇਕਾਂ, ਜਦ ਉਹਦੇ 'ਤੇ ਦਬਾਅ ਪਾਵੋਗੇ ਸਾਰਿਆਂ ਦੇ ਵਿੱਚੋਂ ਪਾਣੀ ਨਿਕਲਣਾ ਸ਼ੁਰੂ ਹੋ ਜਾਵੇ। ਇਸੇ ਤਰ੍ਹਾਂ ਹਰ ਸਰੀਰ ਦੇ ਉੱਤੇ 3.5 ਕਰੋੜ ਰੋਮ ਹੁੰਦਾ, ਇਹ ਮਸਾਮ ਨੇ, ਪਾਣੀ ਨਿਕਲਦਾ ਇਹਨਾਂ 'ਚ, ਮੈਲ ਨਿਕਲਦੀ। ਅਤੇ ਜਦੋਂ ਨਾਮ ਦੀ ਕਰੰਟ ਵੱਧ ਜਾਂਦੀ ਹੈ, ਸਰੀਰ ਸਾਰਾ ਹੀ ਨਾਮ ਦਾ ਰੂਪ ਬਣ ਜਾਂਦਾ, ਉਸ ਵੇਲੇ ਹਰੇਕ ਰੋਮ ਦੇ ਵਿੱਚੋਂ ਨਾਮ ਦੀ ਧੁਨੀ ਨਿਕਲਦੀ। ਬਈ ਸੁਣਦੀ ਵੀ ਹੈ ਇਹ ਕਿਸੇ ਨੂੰ, ਜਿਹਨਾਂ ਮਹਾਂਪੁਰਸ਼ਾਂ ਨੇ ਬਹੁਤ ਬੰਦਗੀਆਂ ਕਰੀਆਂ, ਜਿਹੜੇ ਅਜੇ ਇਸ ਰਸਤੇ 'ਤੇ ਚੱਲੇ ਹੋਏ ਨੇ ਉਹ ਸੁਣ ਸਕਦੇ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਤਾਂ ਰੋਮ ਰੋਮ ਨਾਮ ਜਪ ਰਿਹਾ। ਗੁਰੂ 5ਵੇਂ ਪਾਤਸ਼ਾਹ ਨੇ ਗੁਰਸਿੱਖਾਂ ਨੂੰ ਦੱਸਿਆ ਸੀ ਕਿ ਭਾਈ ਰੋਮ ਰੋਮ ਦੇ ਨਾਮ ਨਾਲ ਕਿਵੇਂ ਨਾਮ ਜਪਣ। ਸੋ ਜਪਾ ਜਾਪ ਨਾ ਵਿਸਰਾ ਆਦ ਜਗਾ ਸਮਾਏ, ਵਾਹਿਗੁਰੂ 'ਚ ਜਾ ਕੇ ਸਮਾ ਜਾਂਦਾ। ਸਭ ਸਖੀਆਂ ਪੰਚੇ ਮਿਲੇ, ਦਸੇ 5 ਕਰਮਿੰਦਰੇ 5 ਗਿਆਨਿੰਦਰੇ, ਇਹਨਾਂ ਨੂੰ 5 ਮਿਲ ਜਾਂਦੇ ਨੇ, ਸ੍ਰੇਸ਼ਟ ਗੁਣ ਸਤ ਸੰਤੋਖ ਦਿਆ ਧਰਮ ਧੀਰਜ। ਗੁਰਮੁਖ ਨਿੱਜ ਘਰ ਵਾਸ, ਫਿਰ ਆਪਣੇ ਘਰ 'ਚ ਵਾਸਾ ਹੋ ਜਾਂਦਾ, ਜਿਹੜਾ ਸਾਡਾ ਅਸਲੀ ਘਰ ਹੈ, ਜਿੱਥੋਂ ਭਟਕ ਕੇ ਅਸੀਂ ਘੁੰਮਦੇ ਫਿਰਦੇ। ਪਰ ਇਹ ਘਰ ਮਿਲਦਾ ਨਹੀਂ, ਸ਼ਬਦ ਖੋਜੇ ਘਰ ਲਏ ਨਾਨਕ ਥਾਂ ਕਾ ਦਾਸ। ਜਿਹਨੂੰ ਇਹ ਮਿਲ ਜਾਵੇ, ਮਹਾਰਾਜ ਕਹਿੰਦੇ ਮੈਂ ਦਾਸ ਹਾਂ ਭਾਈ ਉਹਦਾ, ਕਿਉਂਕਿ ਉਹ ਬਹੁਤ ਉੱਚੀ ਅਵਸਥਾ 'ਚ ਪਹੁੰਚ ਗਿਆ। ਸੋ ਲਾਭ ਲਿਓ ਹਰ ਹਿਰਦੇ ਅਰਾਧੋ, ਜਦੋਂ ਹਿਰਦੇ 'ਚ ਅਰਾਧਦੇ ਹਾਂ, ਇਹ ਨਾਮ ਇੱਥੇ ਹੀ ਨਹੀਂ ਰੁਕਦਾ, ਇਸ ਤੋਂ ਅੱਗੇ ਵੀ ਚੱਲਦਾ। ਕੰਨ ਵੀ ਨਾਮ ਜਪਦੇ ਨੇ, ਜਦੋਂ ਹਰ ਹਲਟ ਕਰਦਾ ਨਾ, ਘੂੰ ਘੂੰ ਘੂੰ, ਸਾਨੂੰ ਘੂੰ ਘੂੰ ਸੁਣਦਾ। ਬੰਦਗੀ ਵਾਲਾ ਉਹਨੂੰ ਕੀ ਸੁਣਦਾ, ਉਹਨੂੰ ਸੁਣਦਾ ਤੂੰ ਤੂੰ ਤੂੰ, ਹਰ ਹਟ ਵੀ ਤੂੰ ਤੂੰ ਕਰੇ, ਬੋਲੇ ਭਰੀ ਮਾਂ, ਉਹ ਵੀ ਤੂੰ ਤੂੰ ਕਰਦਾ। ਜਦੋਂ ਪੰਛੀ ਬੋਲਦੇ ਨੇ, ਉਹ ਵੀ ਉਹਨੂੰ ਪਰਮੇਸ਼ਰ ਦਾ ਨਾਮ ਹੀ ਸੁਣਦਾ, ਸਾਨੂੰ ਕਿਉਂ ਨਹੀਂ ਸੁਣਦਾ, ਕਿਉਂਕਿ ਸਾਡੇ ਦੇਵ ਕੰਨ ਬੰਦ ਨੇ। ਮਹਾਰਾਜ ਕਹਿੰਦੇ ਸਾਰੀ ਸ੍ਰਿਸ਼ਟੀ ਨਾਮ ਜਪ ਰਹੀ ਹੈ। ਨਾਨਕ ਜਨ ਹਰ ਕੀਰਤ ਗਾਈ, ਛੂਟ ਗਇਓ ਜਮਕਾ ਸਭ ਛੋੜ। ਅਤੇ ਇਸ ਤਰ੍ਹਾਂ ਦੇ ਨਾਲ ਜਦੋਂ ਬਾਣੀ ਪੜ੍ਹ ਕੇ ਨਾਮ ਜਪ ਕੇ ਇੱਥੇ ਬਿਰਤੀ ਪਹੁੰਚਦੀ ਹੈ, ਫਿਰ ਅੱਗੇ ਕੀ ਹੁੰਦਾ, ਅੱਖਾਂ ਖੁੱਲ੍ਹ ਜਾਂਦੀਆਂ, ਅੱਖਾਂ ਦੇਖਦੀਆਂ ਕਿ ਇਹ ਤਾਂ ਵਾਹਿਗੁਰੂ ਸਾਰਿਆਂ ਦੇ ਅੰਦਰ ਹੈ, ਵਾਹਿਗੁਰੂ ਤੋਂ ਬਗੈਰ ਤਾਂ ਕੋਈ ਹੈ ਹੀ ਨਹੀਂ। ਰਾਮਾ ਬੋਲੇ ਰਾਮ ਬਿਨਾਂ ਕੋਟ ਬੁੱਲੇ, ਏਕਲ ਮਾਟੀ ਕੁੰਜਰ ਚੀਟੀ, ਭਾਂਜਣ ਹੈ ਭਾਵ ਰਾਮ, ਨਾਨਾ ਰੇ ਅਸਤਾਵਰ ਜੰਗਮ ਕੀਟ ਪਤੰਗਮ, ਘੱਟ ਘੱਟ ਰਾਮ ਸਮਾਨ। ਸਾਰਿਆਂ ਦੇ ਵਿੱਚ ਪਰਮੇਸ਼ਰ ਬੋਲਦਾ ਨਜ਼ਰ ਆਉਂਦਾ। ਅਸੀਂ ਕਹਿੰਦੇ ਹਾਂ ਵੀ ਸਾਨੂੰ ਤਾਂ ਸੁਣਦਾ ਨਹੀਂ ਰੱਬ ਬੋਲਦਾ, ਵੀ ਮਹਾਰਾਜ ਕਹਿੰਦੇ ਦਿਲਾਂ ਕਾ ਮਾਲਕ ਕਰੇ ਹਾਕ, ਕਹਿੰਦੇ ਆਵਾਜ਼ ਦੇ ਰਿਹਾ ਜਦ ਤੋਂ ਤੂੰ ਪੈਦਾ ਹੋਇਆ ਨਾ। ਇਹ ਜਨਮ ਦੀ ਗੱਲ ਛੱਡ, ਪਸ਼ੂ ਵੀ ਰਿਹਾ, ਪੰਛੀ ਵੀ ਰਿਹਾ, ਸੱਪ ਵੀ ਬਣਿਆ, ਗੰਡੋਲਾ ਵੀ ਬਣਿਆ, ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰਾਂਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਰਖ ਜੋਇਓ, ਦਰਖਤ ਵੀ ਬਣਿਆ। ਨਾਮ ਤਾਂ ਤੇਰੇ ਅੰਦਰ ਹਰ ਵਕਤ ਸੀ, ਜੇ ਨਾਮ ਨਾ ਹੋਵੇ ਉਹ ਚੀਜ਼ ਉਸੇ ਵੇਲੇ ਖਤਮ ਹੋ ਜਾਂਦੀ ਹੈ ਜਿਹਦੇ ਅੰਦਰ ਨਾਮ ਨਾ ਬੋਲਦਾ। ਇਹ ਓਂਕਾਰ ਦੀ ਧੁਨ ਹੀ ਸਾਰਿਆਂ ਦੇ ਅੰਦਰ ਬੋਲਦੀ ਹੈ। ਕਹਿੰਦੇ ਸੁਣਦੀ ਕਿਉਂ ਨਹੀਂ ਹੈ, ਅਸੀਂ ਤਾਂ ਕੰਨ ਬੰਦ ਕਰਕੇ ਵੀ ਸੁਣਦੇ ਹਾਂ, ਉਹ ਤਾਂ ਸੁਣਦੀ ਨਹੀਂ, ਸੁਣਦੀ ਤਾਂ ਨਹੀਂ। ਸਤਸੰਗ ਜੀ, ਮਾਇਆ ਧਾਰੀ ਆ ਤਨ ਨਾ ਬੋਲਾ, ਸ਼ਬਦ ਨਾ ਸੁਣੀ ਬਹੁ ਰੌਲ ਘਚੋਲਾ। ਇੰਨਾ ਰੌਲਾ ਘਚੋਲਾ ਮਨ 'ਚ ਪਿਆ ਹੋਇਆ, ਉਹ ਤਾਂ ਕਹਿੰਦੇ ਜਪਜੀ ਸਾਹਿਬ 'ਚ ਨਹੀਂ ਸਾਡਾ ਮਨ ਲੱਗਦਾ, ਨਾਮ 'ਚ ਕਿੱਥੇ ਸੁਣਨਾ ਸੂਖਸ਼ਮ ਚੀਜ਼, ਜਪਜੀ ਸਾਹਿਬ ਦੇ ਵਿੱਚ ਨਹੀਂ ਮਨ ਟਿਕਦਾ, ਦੌੜਿਆ ਹੀ ਫਿਰਦਾ, ਛਾਲਾ ਮਾਰਦਾ, ਪਤਾ ਹੀ ਨਹੀਂ ਵੀ ਕਿੰਨਾ ਕੁ ਪੜ੍ਹ ਲਿਆ, ਕਿੰਨਾ ਕੁ ਛੱਡ ਦਿੱਤਾ, ਪਤਾ ਹੀ ਜਦ ਲੱਗਦਾ। ਜਿੰਨੀ ਨਾਮ 'ਤੇ ਆਇਆ ਗਏ ਮੁਸ਼ਕਤ ਗਾਰ, ਨਾਨਕ ਤੇ ਮੁਕੁਜ ਲੈ ਕੇਤੀ ਛੁੱਟੀ ਨਾਲ। ਵੀ ਪੜ੍ਹ ਹੋ ਗਿਆ ਜਪਜੀ ਸਾਹਿਬ, ਉਹ ਨਾਮ ਕਿੱਥੋਂ ਸੁਣਨਾ। ਨਾਮ ਨੇ ਤਾਂ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ, ਸੁਨ ਸਮਾਦ ਅਨੰਤ ਨਾਦ, ਕਹਿ ਨਾ ਜਾਈਏ ਚੱਜ ਵਿਸਮਾਦ। ਇੱਥੇ ਹੀ ਨਹੀਂ, ਗੁਰੂ ਮਹਾਰਾਜ ਤਾਂ ਇਹ ਫਰਮਾਨ ਕਰਦੇ ਹੈ ਕਿ ਜਿਹੜੇ ਤੂੰ ਚੰਦ ਦੇਖਦਾ, ਸੂਰਜ ਦੇਖਦਾ, ਆਕਾਸ਼ ਦੇਖਦਾ, ਧਰਤੀ ਦੇਖਦਾ, ਪੌਣ ਦੇਖਦਾ, ਪਾਣੀ ਦੇਖਦਾ, ਬਸੰਤਰ ਤੈਨੂੰ ਨਜ਼ਰ ਆਉਂਦੀ ਹੈ, ਆਖੰਡ ਦੇਖਦਾ, ਦੀਪ ਦੇਖਦਾ, ਪਤਾਲ ਦੇਖਦਾ,
ਪਤਾਲ ਦੀਆਂ ਪੁਰੀਆਂ ਦੇਖਦਾ, ਖਾਣੀਆਂ ਚਾਰੇ ਦੇਖਦਾ, ਅੰਡਰ ਜੇਰੇ ਸੇਤ ਜੁੱਤ ਵਿੱਚ ਅਤੇ ਬਰਵੇਂ ਵਿਸ਼ਨੂੰ ਮਹੇਸ਼ ਦੇ ਦੇਵਤਿਆਂ ਦਾ ਧਿਆਨ ਕਰਦਾ, ਦੇਵਤੇ ਦੇਖਦਾ 33 ਕਰੋੜ, ਜੱਖ ਦੇਖਦਾ, ਕਿੰਨਰ ਦੇਖਦਾ, ਦੈਂਤ ਦੇਖਦਾ, ਪਸ਼ੂ ਦੇਖਦਾ, ਪੰਖੀ, ਭੂਤ, ਪ੍ਰੇਤ, ਪਰਬਤ, ਬੇਲਾ, ਸੂਖਮ ਚੀਜ਼ਾਂ ਦੇਖਦਾ, ਸਥੂਲ ਚੀਜ਼ਾਂ ਦੇਖਦਾ, ਸਿੱਧ ਸਾਧਕ ਦੇਖਦਾ, ਕਹਿੰਦੇ ਸਾਰਿਆਂ ਦੇ ਅੰਦਰ ਨਾਮ ਦੀ ਧੁਨੀ ਚੱਲ ਰਹੀ ਹੈ। ਉਹ ਨਾਮ ਦੀ ਧੁਨੀ ਦੇ ਆਸਰੇ ਹੀ ਉਹਨਾਂ ਦੇ ਸਰੀਰ ਕਾਇਮ ਨੇ ਅਤੇ ਉਹਨਾਂ ਦੇ ਯਾਦ ਵਿੱਚ ਹੈ ਸਾਰੀਆਂ ਚੀਜ਼ਾਂ ਦੇ ਪਰਮੇਸ਼ਰ, ਸਭ ਕੋ ਆਖੇ ਆਪਣਾ, ਜਿਸ ਨਾ ਹੀ ਸੋਚ ਹੁਣ ਕੱਢੀਏ। ਸੋ ਇਹ ਸਾਰੀ ਕੁਦਰਤ ਜਿੰਨੀ ਹੈ ਇੱਕ ਮਨੁੱਖ ਤੋਂ ਬਿਨਾਂ ਨਾਮ ਦੇ ਧਿਆਨ ਵਿੱਚ ਹੈ, ਜਿਹਦੇ ਆਸਰੇ ਦੇ ਉੱਤੇ ਚੱਲ ਕੇ। ਹੁਕਮ 'ਚ ਸੂਰਜ ਮਜਾਲ ਨਹੀਂ ਹੈ ਵੀ ਇੰਨਾ ਕੁ ਵੀ ਇੱਧਰ ਨੂੰ ਹੋ ਜਾਵੇ, ਜੇ ਜਰਾ ਕੁ ਲੇਟ ਹੋ ਜਾਵੇ ਉਸੇ ਵੇਲੇ ਬ੍ਰਹਮੰਡ ਦੇ ਅੰਦਰ ਵਿਸਫੋਟ ਹੋ ਜੂਗਾ, ਸਾਰੀ ਸ੍ਰਿਸ਼ਟੀ ਖਤਮ ਹੋ ਜੂ। ਇੰਨਾ ਹੁਕਮ ਦਾ ਬੰਨਿਆ ਹੋਇਆ ਚੱਲਦਾ। ਮਹਾਰਾਜ ਕਹਿੰਦੇ ਇਸ ਸਾਰੇ ਨਾਮ ਦੀ ਧੁਨ ਦੇ ਨਾਲ ਜੁੜੇ ਹੋਏ, ਸੰਸਾਰ ਦੀ ਕੋਈ ਚੀਜ਼ ਐਸੀ ਨਹੀਂ ਜਿਹਦੇ ਅੰਦਰ ਨਾਮ ਦੀ ਧੁਨ ਨਾ ਹੋ, ਕਿਉਂਕਿ ਪੂਰ ਰਹੀ ਹੈ। ਪ੍ਰਥਮ ਓਮਕਾਰ ਤਿੰਨ ਕਹਾ ਸੋ ਧੁਨ ਪੂਰ ਜਗਤ ਮੇਰਾ, ਉਹ ਧੁਨ ਹਰੇਕ ਦੇ ਅੰਦਰ ਹੈ, ਦਰਖਤਾਂ ਦੇ ਅੰਦਰ ਵੀ, ਨਹੀਂ ਦਰਖਤ ਗਿਰ ਜਾਣ ਕੁਝ ਬਣਾ ਰਹੇ। ਸੋ ਮਹਾਰਾਜ ਕਹਿੰਦੇ ਸਿਮਰੇ ਧਰਤੀ ਯਰ ਆਕਾਸ਼ਾ, ਸਿਮਰੇ ਚੰਦ ਸੂਰਜ ਗੁਣ ਤਾਸਾ, ਪੌਣ ਪਾਣੀ ਬਸੰਤਰ ਸਿਮਰੇ, ਸਿਮਲੇ ਸਗਲ ਉਪਾਰਜਨ, ਸਿਮਰੇ ਖੰਡ ਦੀਪ ਸਭ ਲੋਆ, ਸਿਮਰੇ ਪਾਤਾਲ ਪੁਰੀਆਂ ਸੱਚ ਸੋਆ, ਸਿਮਰੇ ਖਾਣੀ ਸਿਮਰੇ ਬਾਣੀ, ਸਿਮਰੇ ਸਗਲ ਹਰ ਅਰਜਨ, ਸਿਮਰੇ ਬਰਮ ਬਿਸ਼ਨ ਮਹੇਸ਼ਾ, ਸਿਮਰੇ ਦੇਵਤੇ ਕੋੜ ਤੇ ਤੀਸਾ, ਸਿਮਰੇ ਜਖ ਦੈਂਤ ਸਭ ਸਿਮਰੇ, ਅਗੰਤ ਨਾ ਜਾਈ ਜਸ ਗਨ, ਸਿਮਰੇ ਪਸ ਪੰਖੀ ਸਭ ਭੂਤਾ। ਜਿੰਨੇ ਪੰਜ ਭੂਤ ਨੇ, ਪੌਣ ਪਾਣੀ, ਆਕਾਸ਼ ਵਗੈਰਾ, ਇਹ ਸਾਰੇ ਕਹਿੰਦੇ ਸਿਮਰਦੇ, ਪਸ਼ੂ ਵੀ ਸਿਮਰਦੇ ਨੇ, ਪੰਖੀ ਵੀ ਸਿਮਰਦੇ ਆ। ਕਈਆਂ ਨੂੰ ਖਿਆਲ ਹੁੰਦਾ ਵੀ ਪਸ਼ੂਆਂ ਨੂੰ ਰੱਬ ਦਾ ਪਤਾ, ਸਾਧਸੰਗ ਦੀ ਪਸ਼ੂਆਂ 'ਚ ਤਾਂ ਬਹੁਤ ਹੀ ਅਗਲ ਆਦਮੀ ਨਾਲ, ਆ ਕੁੱਤੇ ਨੂੰ ਕਿਤੇ ਲੈ ਜਾਓ, ਲਿਜਾ ਕੇ ਛੱਡ ਦਿਓ ਉਹਨੂੰ, ਆਪਣੇ ਘਰ ਵਾਪਸ ਆ ਜੂ, ਮਨੁੱਖ ਨਹੀਂ ਆ ਸਕਦਾ, ਮਨੁੱਖ ਨੂੰ ਪਤਾ ਹੀ ਨਹੀਂ ਲੱਗਦਾ। ਅੱਖਾਂ ਬੰਨ ਲਓ ਮਨੁੱਖ ਦੀਆਂ, ਕੁੱਤੇ ਦੀਆਂ ਬੰਨ ਲਓ, ਕੁੱਤੇ ਨੂੰ ਵੀ ਨਾਲ ਨਾਲ ਅੱਖਾਂ ਬੰਨ ਕੇ ਲਈ ਜਾਓ, ਮਨੁੱਖ ਨੂੰ ਲਈ ਜਾਓ, ਜਾ ਕੇ ਕਿਤੇ ਪ੍ਰਦੇਸ਼ ਛੱਡ ਦਿਓ, ਜੇ ਕਦੇ ਮਨੁੱਖ ਆ ਜਾਵੇ, ਬੋਲੀ ਜਾਣਦਾ ਨਾ ਹੋਵੇ, ਉਹ ਕੁੱਤਾ ਆਪਣੇ ਆਪ ਆ ਜਾਂਦਾ। ਆ ਡਰੱਗ ਲੈ ਕੇ ਜਾਂਦੇ ਨੇ ਲੋਕ, ਚੋਰੀ ਕਰਦੇ ਨੇ, ਇਹ ਕੁੱਤੇ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ, ਕਿਤੇ ਲਕੋ ਲਓ, ਉੱਥੋਂ ਹੀ ਭੌਂਕਣ ਲੱਗ ਜਾਂਦਾ ਵੀ ਇਹਦੇ ਕੋਲ ਡਰੱਗ ਆ, ਡਰੱਗ ਲਈ ਜਾਂਦਾ ਇਹ। ਆਦਮੀ ਨੂੰ ਤਾਂ ਨਹੀਂ ਪਤਾ ਲੱਗਦਾ, ਕੁੱਤੇ ਦੀ ਮਦਦ ਲੈਂਦੇ, ਆ ਕਤਲ ਹੋ ਜਾਂਦੇ ਨੇ, ਚੋਰੀਆਂ ਹੋ ਜਾਂਦੀਆਂ, ਪੁਲਿਸ ਵਾਲੇ ਕੁੱਤੇ ਲੈ ਕੇ ਆਉਂਦੇ, ਆਪ ਕਿਉਂ ਨਹੀਂ ਜਾਂਦੇ? ਉਹ ਕੁੱਤਾ ਉਸੇ ਵੇਲੇ ਤੁਰ ਪੈਂਦਾ ਪਿੱਛੇ ਪਿੱਛੇ, ਜਿੱਧਰ ਨੂੰ ਕੱਪੜਾ ਸੰਘਾ ਦਿਓ ਕੁੱਤੇ ਨੂੰ, ਜਾ ਕੇ 100 ਬੰਦਿਆਂ 'ਚੋਂ ਫੜ ਲਓ। ਉਹਨਾਂ 'ਚ ਬਹੁਤੀ ਅਕਲ ਸਾਡੇ ਨਾਲੋਂ ਕਿੰਨੀਆਂ ਚੀਜ਼ਾਂ ਦੀ ਜ਼ਿਆਦੇ ਹੈ। ਹਰਨ ਦਾ ਬੱਚਾ ਪੈਦਾ ਹੋਵੇ, ਮਨੁੱਖ ਦਾ ਬੱਚਾ ਪੈਦਾ ਹੋਵੇ, ਦੋਹਾਂ ਨੂੰ ਪਾਣੀ ਸੁੱਟ ਦਿਓ, ਹਰਨ ਦਾ ਬੱਚਾ ਕਦੇ ਨਹੀਂ ਡੁੱਬਦਾ, 2 ਦਿਨ ਦੇ ਇਹਨੂੰ ਸੁੱਟ ਦਿਓ, ਇਹਨੂੰ 4-2 ਸਾਲ ਦੇ ਇਹਨੂੰ ਸੁੱਟ ਦਿਓ, ਮਨੁੱਖ ਦਾ ਬੱਚਾ ਡੁੱਬ ਜੂ, ਹਰਨ ਦਾ ਨਹੀਂ ਡੁੱਬਦਾ। ਕੋਈ ਜੰਮਦੇ ਨੂੰ ਇਹ ਪਤਾ, ਜੰਮਦਾ ਹੀ ਉਹਨੂੰ ਕੋਈ ਦੱਸਦਾ ਨਹੀਂ ਹੈ ਵੀ ਇੱਥੇ ਦੁੱਧ ਹੈ, ਆਪਣੇ ਆਪ ਇਹ ਦੁੱਧ ਨੂੰ ਟੋਲ ਲੈਂਦਾ, ਉਹਨੂੰ ਪਤਾ ਵੀ ਆਹ ਮੇਰੀ ਖੁਰਾਕ ਹੈ, ਮਨੁੱਖ ਨੂੰ ਤਾਂ ਪਤਾ ਹੀ ਨਹੀਂ ਹੈ, ਬੱਚੇ ਨੂੰ ਨਹੀਂ ਪਤਾ ਵੀ ਦੁੱਧ ਕਿੱਥੇ ਹੈ ਮਾਂ ਦਾ। ਸੋ ਇਹਦੇ 'ਚ ਉਨੀ ਅਕਲ ਨਹੀਂ, ਇਹਦੇ 'ਚ ਇੱਕ ਅਕਲ ਵੱਧ ਹੈ, ਉਹ ਇਹ ਹੈ ਕਿ ਇਹਨੂੰ ਬੁੱਧੀ ਦਿੱਤੀ ਹੋਈ ਹੈ ਪਰਮੇਸ਼ਰ ਨੇ, ਇਹ ਚੰਗੇ ਮਾੜੇ ਦੀ ਤਮੀਜ਼ ਕਰ ਲੈਂਦੇ, ਚੰਗੇ ਮਾੜੇ ਦੀ ਤਮੀਜ਼ ਉਹਨਾਂ ਨੂੰ ਵੀ ਹੈ। ਹਰਿਆ ਪਸ਼ੂ ਹੋਵੇ, ਫਸਲ 'ਚ ਵੜਨਾ, ਪਹਿਲਾਂ ਮਾਲਕ ਨੂੰ ਦੇਖਦਾ ਵੀ ਇਹ ਖਿਆਲ ਇਹਦਾ ਮੇਰੇ 'ਚ ਹੈ ਕਿ ਕਿਸੇ ਹੋਰ ਪਾਸੇ ਹੈ, ਜੇ ਤਾਂ ਉਹਦੇ ਵੱਲ ਝਾਕਦੇ ਹਾਂ ਤਾਂ ਚੁਕੀ ਜਾਓ, ਜੇ ਕਿਸੇ ਹੋਰ ਖਿਆਲ ਹੋ ਗਏ ਨੱਠ ਕੇ ਜਾ ਕੇ ਫਸਲ 'ਚ ਵੜ ਜਾਂਦਾ, ਪਤਾ ਤਾਂ ਉਹਨੂੰ ਵੀ ਹੈ। ਹਾਥੀ ਜਿਸ ਵਕਤ ਪਾਣੀ 'ਚ ਡੁੱਬਣ ਲੱਗਿਆ, ਤੰਦੂਏ ਦਾ ਫੜਿਆ ਹੋਇਆ, ਸਿਰਫ 1 ਫੁੱਟ ਸੁੰਡ ਰਹਿ ਗਈ ਉਹਦੀ, ਉਸ ਵੇਲੇ ਉਹਨੂੰ ਰਾਮ ਨੂੰ ਯਾਦ ਕਰਿਆ, ਜਾਵੀ ਸ਼ਰਨ ਗਈ ਕਿਰਪਾ ਨਿਤ ਗਜ ਗਰਾਹ 'ਤੇ ਛੂਟਾ। ਉਹਦਾ ਉਸੇ ਵੇਲੇ ਪਰਮੇਸ਼ੁਰ ਨੇ ਆ ਕੇ ਤੰਦੂਏ ਦੇ ਤੰਦ ਕੱਢਦੇ, ਜਾਨਵਰਾਂ ਦਾ ਵੀ ਹੈ ਰੱਬ, ਕਿਤੇ ਮਨੁੱਖਾਂ ਦਾ ਨਹੀਂ ਹੈ, ਪਸ਼ੂਆਂ ਦੇ ਵੀ ਹੈ। ਮਹਾਰਾਜ ਕਹਿੰਦੇ ਕੀੜੀ ਕੀ ਪੁਕਾਰ, ਹਾਥੀ ਕੀ ਚੰਗਾੜ, ਪਲ ਪਾਛੇ ਪਹੁੰਚ ਤਾਏ, ਕੀੜੀ ਕੀਟੀ ਕੀ ਪੁਕਾਰ ਪਹਿਲਾਂ ਹੀ ਸੁਣੀ ਹੈ, ਤਾਂ ਜੇ ਸੁਣਦਾ ਤਾਂ ਹੀ ਮਹਾਰਾਜ ਨੇ ਲਿਖਿਆ ਵੀ ਕੀੜੀਆਂ ਦੀ ਪੁਕਾਰ ਵੀ ਸੁਣ ਲੈਂਦਾ, ਜਿਹੜੇ ਖਾਂਦੇ ਨੇ ਨਾ ਮਾਰ ਮਾਰ ਕੇ ਜਾਨਵਰਾਂ ਨੂੰ। ਮਹਾਰਾਜ ਕਹਿੰਦੇ ਖਾ ਕੇ ਤੂੰ ਛੁੱਟ ਜਾਏਗਾ, ਕਬੀਰ ਖੂਬ ਖਾਣਾ ਖਿਚੜੀ, ਜਾਮਾ ਅੰਮ੍ਰਿਤ ਲੋਨ, ਹੇਰਾ ਰੋਟੀ ਕਾਰਨੇ,
ਗਲਾ ਕਟਾਵੇ ਕੌਣ, ਪਹਿਲਾਂ ਖਾ ਫਿਰ ਤੈਨੂੰ ਖਾਣਗੇ, ਕਰਮ ਬੀਜ ਦਿੱਤਾ। ਕਿਉਂਕਿ ਰੱਬ ਇਹਨਾਂ ਦਾ ਵੀ ਹੈ, ਮਨੁੱਖ ਜ਼ੋਰ ਕਰਦਾ, ਜ਼ੋਰ ਕੀ ਆ ਸੋ ਜ਼ੁਲਮ ਹੈ, ਲੇ ਜਵਾਬ ਖਦਾਏ। ਬੱਕਰਾ ਆਪੇ ਹੀ ਕਹਿੰਦਾ ਆ ਕੇ ਵੀ ਮੇਰਾ ਗਰਦਨ, ਮੇਰੀ ਗਰਦਨ ਵੱਢ ਲੈ, ਬੰਨਦਾ ਇੱਕ ਜਣਾ ਉਧਰੋਂ ਫੁੱਟਦਾ, ਇੱਕ ਉਧਰੋਂ ਫੁੱਟਦਾ, ਕਹਿੰਦਾ ਮਾਰ ਹੁਣ ਗੰਡਾਸਾ ਦੱਬਿਆ। ਇਹਦਾ ਲੇਖਾ ਦੇਣਾ ਪਊ ਨਾ, ਉਸ ਵੇਲੇ ਔਖਾ ਹੋ ਜਾਏਗਾ, ਰੋ ਰੋ ਔਖਾ ਹੋ ਜਾਏਗਾ, ਲੇਖਾ ਦੇਣਾ ਪਊ, ਮਾਸਕ ਲਾਉਣਾ ਪਊ, ਕਿਉਂਕਿ ਰੱਬ ਸਭ ਦਾ ਹੈ। ਸੋ ਮਹਾਰਾਜ ਕਹਿੰਦੇ ਪਸ਼ੂਆਂ ਦਾ ਵੀ ਹੈ, ਸਿਮਰੇ ਪਸ਼ੂ ਪੰਖੀ ਸਭ ਭੂਤਾ, ਸਿਮਰੇ ਬਨ ਪਰਬਤ ਅਵਧੂਤਾ, ਲਤਾ ਬਲੀ ਸਾਗ ਸਾਹਿਬ ਸਿਮਰੇ। ਕਹਿੰਦੇ ਆ ਬੇਲਾਂ ਵੀ ਵਾਹਿਗੁਰੂ ਦਾ ਨਾਂ ਯਾਦ ਰੱਖਦੀ, ਜਿਹੜੇ ਆ ਫੁੱਲ ਨੇ ਇਹ ਵੀ ਵਾਹਿਗੁਰੂ ਨੂੰ ਯਾਦ ਰੱਖਦੇ ਨੇ, ਰਬ ਰਿਹਾ ਸਭ ਮਾਂ ਸਭ ਮਨਾ, ਸਿਮਰੇ ਥੂਲ ਸੁਖਮ ਸਭ ਜਨਤਾ, ਸਿਮਰੇ ਸਿੱਧ ਸਾਧਕ ਹਰ ਮੰਤਾ, ਗੋਬਤ ਪ੍ਰਗਟ ਸਿਮਰੇ ਭਰਮ ਮੇਰੇ ਸਗਲ ਭਵਨ ਕੇ ਪ੍ਰਭਤਨ। ਕਿਉਂਕਿ ਉਹ ਸਾਰਿਆਂ ਦਾ ਹੈ, ਸਾਰਿਆਂ ਦੇ ਵਿੱਚ ਹੈ, ਸਿਮਰੇ ਨਰ ਨਾਰੀ ਆਸ਼ਰਮ ਚਾਰੇ ਆਸ਼ਰਮ, ਸਿਮਰੇ ਜਾਤ ਜੋਤ ਸਭ ਵਰਨਾ ਚਾਰੇ ਵਰਨ, ਸਿਮਰੇ ਗੁਣੀ ਚਤਰ ਸਭ ਬੇਤੇ, ਸਿਮਰੇ ਰਹਿਣੀ ਹਰ ਦਿਨਾਂ, ਰਾਤ ਦੇ ਦਿਨ ਵੀ ਉਹਨੂੰ ਯਾਦ ਕਰਦੇ ਨੇ। ਸਿਮਰੇ ਘੜੀ ਮੂਰਤ ਪਲ ਨਿਮਖਾ, ਆ ਪਲ ਵੀ ਨਿਮਖ ਵੀ ਸਕਿੰਟ ਵੀ ਮਿੰਟ ਵੀ, ਇਹ ਸਾਰੇ ਪਰਮੇਸ਼ਰ ਨੂੰ ਸਿਮਰ ਰਹੇ। ਸਿਮਰੇ ਕਾਲ ਕਾਲ ਸੁੱਚ ਸੁੱਚ, ਕਾਲ ਵੀ ਉਹਨੂੰ ਸਿਮਰ ਰਹੇ। ਸਿਮਰੇ ਸੌਣ ਸ਼ਾਸਤਰ ਸੰਜੋਗਾ, ਆ ਜਿਹੜੇ ਸ਼ਗਨ ਨੇ ਨਾ ਇਹ ਵੀ ਉਹਨੂੰ ਯਾਦ ਕਰਦੇ ਨੇ, ਲੱਖ ਨਾ ਲਖੀਆ ਇੱਕ ਖਿਲ, ਜੇ ਭੁੱਲਿਆ ਹੋਇਆ ਹੈ ਤਾਂ ਇਹ ਮਨੁੱਖ ਨੂੰ ਭੁੱਲਿਆ ਹੋਇਆ, ਇਹਦੇ ਅੰਦਰ ਹਰ ਵਕਤ ਰੱਬ ਬਾਜਾਂ ਮਾਰੇ, ਹਰ ਵਕਤ ਦਿਨਾਂ ਕਾ ਮਾਲਕ ਕਰੇ ਹਾਕ, ਐਸੀ ਹਾਕ ਮਾਰੀ ਹੈ ਜਿੱਦਣ ਦਾ ਵਿਛੜਿਆ ਉਦਣ ਦੀ ਹਾਕ, ਕੋਈ ਜਨਮ ਧਾਰ ਲਵੇ ਕੋਈ ਸਰੀਰ ਧਾਰ ਲਵੇ, ਹਾਕ ਰੱਬ ਦੀ ਆਉਂਦੀ ਹੈ। ਸੁਣ ਤਾਂ ਸਹੀ ਅੰਦਰ, ਕਦੇ ਪੁੱਛ ਲੈ ਕਿਸੇ ਨੂੰ ਵੀ ਰੱਬ ਦੀ ਆਵਾਜ਼ ਕਿਵੇਂ ਸੁਣੀ ਜਾਂਦੀ ਹੈ। ਸੋ ਮਹਾਰਾਜ ਕਹਿੰਦੇ ਨੇ ਕਿ ਜਲ ਥਲ ਮਹੀਅਲ ਸਵਾਮੀ ਸੋਈ, ਅਵਰ ਨਾ ਕਹੀਐ ਦੂਜਾ ਕੋਈ, ਗੁਰ ਗਿਆਨ ਅੰਜਨ ਕਾਟਿਓ ਭਰਮ ਸਗਲਾ, ਅਵਰ ਨਾ ਦੀਸਾ ਏਕ ਬਿਨ। ਕਹਿੰਦੇ ਸਾਰਿਆਂ ਦੇ ਅੰਦਰ। ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈੱਲ ਆਈਕਨ ਦਾ ਬਟਨ ਜ਼ਰੂਰ ਦਬਾਓ।